ਸੋ ਹੈ ਗਾਈਸ, ਕੀ ਹਾਲ ਚਾਲ ਹੈ? ਸਭ ਤੋਂ ਫਲਿਸ ਸਾਰੇ ਵਧੀਆ ਹੋਵੋਂਗੇ। ਕਲਕੀ 2898 ਯਾਨੀ ਕਿ 2898 AD ਆਫਟਰ ਡੈਥ। ਟ੍ਰੇਲਰ ਹਿੰਦੀ, ਪ੍ਰਭਾਸ, ਅਮਿਤਾਭ ਬੱਚਨ, ਕਮਲ ਹਸਨ, ਦੀਪਿਕਾ, ਨਾਗਾਸ਼ਵਿਨ ਅਤੇ ਨਾਗਾਸ਼ਵਿਨ ਹੋਰਾਂ ਨੇ ਡਾਇਰੈਕਟ ਕੀਤੀ ਹੈ। DOP ਬਹੁਤ ਖਤਰਨਾਕ ਨਾਮ ਹੈ ਗਾਈਸ, ਸੋਰੀ ਪ੍ਰੋਨੰਸੀਏਸ਼ਨ ਗਲਤ ਹੋ ਜਾਂਦੀ ਹੈ। ਡੀ ਜਾਰਜ, ਸੋਰੀ, ਮਿਊਜ਼ਿਕ ਸੰਤੋਸ਼ ਨਾਰਾਇਣ, ਬਾਕੀ ਕਾਫੀ ਵੱਡੀ ਟੀਮ ਹੈ ਗਾਈਸ, ਤੁਸੀਂ ਚੈੱਕ ਕਰ ਸਕਦੇ ਹੋ ਥੱਲੇ ਜਾ ਕੇ ਆਡੀਓ ਪਾਰਟਨਰ ਸਾਰੇ ਗਾਵਾਂ ਪਾ ਲਾਸਟ ਜੈਕਟ। ਓਕੇ, VFX ਆਲ ਅਰਾਊਂਡ ਇਸ ਦੁਨੀਆ ਕਾ ਪਹਿਲਾ ਸ਼ਹਿਰ, ਇਸ ਵਰਲਡ ਕਾ ਆਖਰ। ਓਕੇ, ਇਸ ਦੁਨੀਆ ਦਾ ਪਹਿਲਾ ਸ਼ਹਿਰ, ਇਸ ਦੁਨੀਆ ਦਾ ਯਾਨੀ ਕਿ ਜਿਹੜੀ ਸਾਡੇ ਤੋਂ ਬਾਅਦ ਹੈਗੀ, ਤਬਾਹੀ ਤੋਂ ਬਾਅਦ। ਆਈ ਥਿੰਕ ਪਹਿਲਾਂ ਮੈਨੂੰ ਲੱਗਿਆ ਸ਼ਾਇਦ ਸਾਊਂਡ ਹੀ ਨਹੀਂ ਚੱਲੀ। ਇਸ ਦੁਨੀਆ ਕਾ ਪਹਿਲਾ ਸ਼ਹਿਰ, ਇਸ ਵਰਲਡ ਕਾ ਆਖਰੀ ਸ਼ਹਿਰ, ਕਾਸ਼ੀ। ਇਸ ਵਰਲਡ ਕਾ ਕਾਸ਼ੀ, ਓਕੇ। ਕਹਤੇ ਹੈ ਕਿ ਉੱਪਰ ਪਾਣੀ ਹੈ। ਪੂਰੀ ਦੁਨੀਆ ਸੇ ਸਭ ਛੀਨ ਲੋਗੇ ਤੋ ਸਭ ਕੁਛ ਤੋ ਹੋਗਾ ਹੀ। ਓ, ਪਾਣੀ ਦਾ ਦੇਖੋ। ਬਾਕੀ ਅਗਰ ਕੁਛ ਹੈ ਤੋ ਸਿਰਫ ਕੰਪਲੈਕਸ ਹੈ। ਭਗਵਾਨ ਏਕ ਹੀ, ਸੁਪਰੀਮ ਯਾਸਕਿਨ। ਓਕੇ ਓਕੇ, ਇਨਸਾਨ ਰੱਬ ਬਣ ਚੁੱਕਿਆ ਹੈ, ਜਿਹਦੇ ਕੋਲ ਪਾਵਰ ਆ, ਉਸ ਤਰੀਕੇ ਨਾਲ ਚੱਲ ਰਹੀ ਹੈ ਚੀਜ਼। ਆਪਾਂ ਇੱਕ ਵਾਰ ਹੁਣ ਪੂਰਾ ਦੇਖਦੇ ਹਾਂ, ਫਿਰ ਆਪਾਂ ਗੱਲ ਕਰਾਂਗੇ ਸਭ ਬਾਰੇ। ਹੁਣ ਤੱਕ ਜੋ ਮੈਨੂੰ ਚੀਜ਼ ਸਮਝ ਆਈ ਉਹ ਹੀ ਆ ਕਿ ਵਾਰਮ ਟੋਨ ਵਿਲ ਬੀ ਮੋਰ ਇਨ ਦਿਸ ਫਿਲਮ, ਠੀਕ ਹੈ, ਕਿਉਂਕਿ ਰੇਤੀਲੀ ਜੀ ਇੱਦਾਂ ਦੀ ਦਿਖਾਉਂਦੇ ਆ ਨਾ ਕਿ ਡਿਸਟਰੋਏ ਕਰ ਚੁੱਕੇ ਆਪਾਂ ਧਰਤੀ ਨੂੰ, ਅਰਥ ਨੂੰ। ਉਸ ਤੋਂ ਬਾਅਦ ਜੋ ਹੁਣ ਚੱਲ ਰਿਹਾ ਹੈ, ਠੀਕ ਹੈ, ਉਹ ਚੀਜ਼ ਆਪਾਂ ਉਹ ਦਿਖਾ ਰਹੇ ਨੇ ਫਿਊਚਰ ਦੇ ਬਾਰੇ, ਠੀਕ ਹੈ। ਕੁਛ ਤਾਂ ਹੋਗਾ ਹੀ, ਬਾਕੀ ਅਗਰ ਕੁਛ ਹੈ ਤਾਂ ਸਿਰਫ ਕੰਪਲੈਕਸ ਹੈ। ਭਗਵਾਨ ਏਕ ਹੀ, ਸੁਪਰੀਮ ਯਾਸਕਿਨ। ਪਤਾ ਹੈ ਆਪ ਕਿਤਨੇ ਲੋਗੋ ਕੋ ਬਚਾ ਸਕਤੇ ਹੋ? ਏਕ ਕੀ ਰਕਸ਼ਾ ਕਰਨੀ, ਕੇਵਲ ਏਕ। ਯੇ 6000 ਸਾਲੋਂ ਪਹਿਲੇ ਦੇਖਾ ਥਾ। ਵੋ ਸ਼ਕਤੀ ਵਾਪਸ ਆ ਗਈ ਹੈ, ਯਾਨੀ ਅਬ ਰੋਸ਼ਨੀ ਆਨੇ ਕਾ ਸਮੇਂ ਆ ਗਿਆ ਹੈ। ਮਾਂ, ਮੈਂ ਲੋਕੇਸ਼ਨ ਕਿੰਨੀ ਸੋਹਣੀ ਹੈ, ਸੋਰੀ ਯਾਰ ਮੈਂ ਰੋਕ ਨਹੀਂ ਸਕਿਆ, ਕਿਉਂਕਿ ਨਵੇਂ ਪੱਤੇ ਉੱਗ ਰਹੇ ਨੇ। ਆਹ ਦੇਖੋ, ਨਾਈਸ VFX ਮੈਨ। ਇੱਕ ਜਾਨ ਕੇ ਅੰਦਰ ਦੂਸਰੀ ਜਾਨ। ਆਪਨੇ ਆਪਣੀ ਘਰ ਮੇ ਇੱਕ ਅਸ਼ਵਥਾਮਾ ਦਾ ਸ਼ਾਇਦ ਬਣਾਇਆ ਨਾ ਇਹਨਾਂ ਨੂੰ, ਅਮਿਤਾਭ ਬੱਚਨ ਜੀ ਨੂੰ। ਆਪਨੇ ਆਪਣੀ ਘਰ ਮੇ ਇੱਕ ਭਗਵਾਨ ਕੋ ਸਥਾਨ ਦਿਆ ਹੈ, ਮੈਂ ਪਛਾਣ ਲੂੰਗਾ। ਹਰ ਹਾਲਤ ਮੇ ਰੁਕਣਾ ਹੀ ਹੋਗਾ। ਸੁਬਹ ਸੁਬਹ ਇਹ ਲੜਾਈ ਝਗੜਾ ਕਿਉਂ ਬੱਜੇ? ਕਿਤਨਾ ਅੱਛਾ ਸਪਨਾ ਦੇਖ ਰਹਾ ਥਾ, ਹਮ ਦੋਨੋਂ ਕੰਪਲੈਕਸ ਮੇ ਥੇ। 1 million ਯੂਨਿਟਸ ਹੈ ਕਿਆ ਤੇਰੇ ਪਾਸ? ਕੁਛ ਨਹੀਂ ਬਚਾ। ਮੇਰੇ ਜੈਸੇ ਕਿਤਨੇ ਲੋਗੋ ਕੇ ਲਿਏ ਆਪ ਹੀਰੋ ਜੈਸੇ ਹੋ। ਮੇਰੇ ਸਾਥ ਆ ਜਾਓ। ਯੂਨਿਟ ਜ਼ਿਆਦਾ ਹੋ ਲੇਗੇ ਕਿਆ? ओके, दिशा इज आल्सो देयर। तुम्हें सिर्फ खुद से प्यार है भैरवा। इस दुनिया में बस एक ही साइड होती है, खुद की साइड। ओके, कि जो चीज खुद से फायदा है उसे साइड जाता इंसान। वैसे कितना कितना है भी है, सेल्फलेस हम कट हो गए लोग थोड़े जे। सो ये कह सकते हैं अपा कि थले भी टेक्नोलॉजी है, टेक्नोलॉजी बहुत है, बट टेक्नोलॉजी ने नाश भी बहुत मारे हुआ, धरती का बहुत कम खराब किया हुआ है।
भैरवा, 5-star bounty. Let's go. Hi. Hi. वो लड़की मुझे चाहिए. पॉइंट ये है कि मैं ही हूँ जो उसे ला सकता हूँ. इतना श्योर है? रिकॉर्ड चेक कर लो. मैं आज तक एक फाइट नहीं आ रहा. तुम्हारी जंग फिर से शुरू हो गई है. ये भी नहीं आ रहा मैं. अमिताभ बच्चन जी बहुत ज़्यादा पावरफुल दिखाई ने देवे. ठीक है, उन्होंने को वो भी है जिमें मार्वल फिल्म नहीं होंगे सगा स्टोनस होंगे सके इनफिनिटी स्टोनस उदा का कुछ सीन. ठीक है, लग रहा तो काफ़ी है फिलहाल. मतलब विलनस नाल भी हथ मनाया मिलाया साढ़े हीरो ने. तो फिर मैं लगता शायद हीरो ने कोई गेम पता लगेगी, फिर वो घूमेगा उस पास न, फिर वो सही का साथ देगा. इदा दुश लग रहा मैं चीज़. ये भी नहीं आ रहा. ऑफिशियल इंडियन सुपर हीरो मेगा प्रोजेक्ट इस कल के गाइस. जिसने अपनी पहली सांस तक नहीं ली वो इतनी आखिरी सांसों का कारण कैसे हो सकता है? डरो मत, एक नया युग आ रहा है. एक नया युग आ रहा है. विलन वाज कमल हसन. सांसों का कारण कैसे हो सकता है? नॉट श्योर, कुड बी, क्योंकि मेकअप काफी चीज बदल देता है. ठीक है, डरो मत. एंटर अ न्यू वर्ल्ड ऑन 27th of June 2024. बस आ गई आ गई आ गई. देखो हूँ मैं ना यही गल कहना चाहूँगा, IMAX चलो आ रही है. IMAX बहुत गुड. ठीक है, 3D च भी वैसे पेश कर सकते फिल्म नो. लव द ट्रेलर, लव द ओवरऑल वाइब. देखो बुराई के दे उत्ते अच्छाई की जीत, यह तो ओबियसली एक हीरो फिल्म का यह ओवरऑल रूल हों सारा. आप कह सकते कि इदा द ही चलती है चीज़. बट एज अ इंडियन मैं कह सकता कि मैं इस फिल्म के VFX उत्ते माण है, मैं इस फिल्म के ओवरऑल सिनेमैटोग्राफी उत्ते माण है. तो किस परफेक्ट तरीके इन्होंने काम किया है. जे इस परफेक्ट यही परफेक्शन तो यही सीरीयसनैस ये दिखा देंगे अपनी अग्निपुरुष सीगा की नाम से यार फिल्म का जी राम जी के उत्ते बनाई सी. ठीक है, मेरे ख्याल में शायद उही नाम सीगा उहदा. ते ओ फिल्म का भी बहुत ज़्यादा लाइक वधिया हो जाना सी, जिवें जो उस फिल्म नू बैकलैश मिलिया. ठीक है, आदिपुरुष सॉरी, है ना, वो 700 crore च बनी सी गाइज वो फिल्म. तो जे आप कल्कि का बजट देखिए, कल्कि बजट 600 crore स्टल, 100 crore घट आ किसी ना किसी हद तक. बट ये 600 crore वर्थ फील हुए मैनू ट्रेलर देख के. टाइम लग्या उन्होंने नैटफ्लिक्स से एक बच्चों वाली सीरीज़ भी कड़ी, कार्टून्स भी कड़े, मतलब बड़े तरीके ना बहुत तरीके ना प्रमोशन हुई फिल्म की.
एवरीथिंग इज एन 600 crore गाइज, बहुत सोहना काम किया। एंड एक्चुअली हर एक ਜਿੰਨੇ ਵੀ ਐਕਟਰਸ ਨੇ ਮੂਵੀ ਨੇ ਆਪਣੇ ਰੋਲ ਦੇ ਵਿੱਚ ਇੰਨੇ ਕੁ ਜ਼ਿਆਦਾ ਪਰਫੈਕਟ ਦਿਖ ਰਹੇ ਨੇ ਕਿ ਕਿਆ ਬਾਤ ਹੈ। ਇੱਕ ਹੀਰੋ ਜਿਹੜਾ ਥੋੜ੍ਹਾ ਚੁਲਬੁਲਾ ਜਿਹਾ ਬਟ ਉਹਨੂੰ ਆਪਣੇ ਉੱਤੇ ਮਾਣ ਹੈ, ਪ੍ਰਭਾਸ ਇਜ਼ ਗੁੱਡ ਐਟ ਇਟ, ਠੀਕ ਆ, ਉਹ ਆਪਾਂ ਸ਼ੁਰੂ ਤੋਂ ਹੀ ਚੀਜ਼ ਦੇਖਦੇ ਆਏ ਹਾਂ। ਬਸ ਇਹ ਦੇਖਣਾ ਕਿ ਮੇਨ ਵਿਲਨ ਦਾ ਐਕਚੁਅਲ 'ਚ ਜੋ ਪ੍ਰੋਬਲਮ ਆ। ਮੈਨੂੰ ਜਦੋਂ ਇੱਦਾਂ ਦੀ ਸੁਪਰ ਹੀਰੋ ਵਾਲੀ ਫਿਲਮਸ ਹੁੰਦੀ ਆ ਜਾਂ ਕੋਈ ਵੀ ਫਾਈਟ ਐਕਸ਼ਨ ਫਿਲਮ ਹੁੰਦੀ ਹੈ, ਉਹ 'ਚ ਨਾ ਐਕਚੁਅਲ 'ਚ ਮੈਨੂੰ ਵਿਲਨ 'ਚ ਜ਼ਿਆਦਾ ਇੰਟਰਸਟ ਹੁੰਦਾ ਕਿ ਵਿਲਨ ਕਿਸ ਲੈਵਲ ਤੱਕ ਹੀਰੋ ਨੂੰ ਦੁਖੀ ਕਰ ਸਕਦਾ, ਤਬਾਹ ਕਰ ਸਕਦਾ, ਕੁੱਟ ਮਾਰ ਸਕਦਾ, ਤਾਂ ਕਿ ਬਾਅਦ 'ਚੋਂ ਹੀਰੋ ਕਿਸ ਤਰੀਕੇ ਨਾਲ ਗੇਮ ਘੁੰਮਾ ਕੇ ਉੱਥੋਂ ਜਿੱਤਦਾ, ਠੀਕ। ਓਬਵੀਅਸਲੀ ਇਹ ਸਾਨੂੰ ਪਤਾ ਪਹਿਲੇ ਦਿਨ ਤੋਂ ਕਿ ਜੀਰੋ ਹੀਰੋ ਨੇ ਹੀ ਜਿੱਤਣਾ। ਹੁਣ ਇਹ ਨਹੀਂ ਪਤਾ ਕਿ ਕਲਕੀ ਦੇ ਅੱਗੇ ਕਿੰਨੇ ਪਾਰਟ ਆਉਣਗੇ, ਇਜ਼ ਇਟ ਜਸਟ ਅ ਬਿਗਨਿੰਗ ਜਾਂ ਇੱਕ ਹੀ ਫਿਲਮ ਹੈਗੀ ਜਾਂ ਕੀ ਸੀ, ਜਾਂ ਇਹਨਾਂ ਦਾ ਕੋਈ ਯੂਨੀਵਰਸ ਕ੍ਰੀਏਟ ਕਰਨਗੇ ਇਹ, ਠੀਕ ਆ। ਸੋ ਕਾਫੀ ਚੀਜ਼ਾਂ ਨੇ, ਕਾਫੀ ਜ਼ਿਆਦਾ ਚੀਜ਼ਾਂ ਨੇ। ਐਂਡ ਕਲਰ ਗ੍ਰੇਡਿੰਗ ਇਜ਼ ਐਕਚੁਅਲੀ ਗੁੱਡ, ਬਹੁਤ ਤਰੀਕੇ ਨਾਲ ਕਲਰ ਗ੍ਰੇਡਿੰਗ ਚੇਂਜ ਕੀਤਾ। ਜਿਹੜਾ ਉੱਪਰਲਾ ਜਿਹੜਾ ਉਹਨਾਂ ਨੇ ਦਿਖਾਇਆ ਕਿ ਜਿੱਥੇ ਪਾਣੀ ਹੈ ਸਾਰਾ ਕੁਛ, ਉਹਦੇ ਬਹੁਤ ਵਾਈਬ੍ਰੈਂਟ ਕਲਰਸ ਨੇ ਉਹਦੇ 'ਚ, ਹਰ ਇੱਕ ਸਕਿਨ ਟੋਨ, ਲੋਕ ਥੋੜ੍ਹੇ ਹੈਪੀ ਕਲਰਸ ਟਾਈਪ ਹੁੰਦੇ ਚੀਜ਼, ਉਹਦਾ ਦੀ ਚੀਜ਼ ਆ, ਠੀਕ ਹੈ। ਅਤੇ ਜਿਵੇਂ ਇੱਕ ਫੇਰੀ ਟੇਲ ਦੁਨੀਆ ਹੁੰਦੀ ਹੈ ਨਾ ਉੱਦਾਂ ਦੀ, ਪਰ ਥੱਲੇ ਇੱਕ ਤਬਾਹ ਹੋਈ ਹੋਈ ਦੁਨੀਆ ਆ, ਹੀਟ ਵੇਵਸ, ਧੂੜ ਮਿੱਟੀ, ਠੀਕ ਹੈ, ਕੰਪਲੀਟ ਯੈਲੋਨੈਸ, ਠੀਕ ਹੈ, ਡੈਜ਼ਰਟਸ, ਦੈਟਸ ਇਟ, ਠੀਕ ਹੈ, ਤਬਾਹੀ ਜਿਹਨੂੰ ਡਰੋਟ ਕਹਿ ਸਕਦੇ ਆਪਾਂ, ਉਹ ਚੀਜ਼। ਸੋ ਜੋ ਕੀਤਾ ਆ ਬੜੀ ਪਰਫੈਕਸ਼ਨ ਨਾਲ ਕੀਤਾ, ਆਈ ਲਵਡ ਇਟ। ਸਤਿ ਸ਼੍ਰੀ ਅਕਾਲ।